please subscribe and don't forget to press the bell icon to get notified whenever we upload a new video. फाजिल्का में एक गैंगरेप का मामला सामने आया है, जिसमें फाजिल्का सिटी थाने में तैनात एक पुलिस मुलाजम तूफान सिंह व उसके पिता हरमंदर सिंह, जो अकाली दल के कीड़िया वाले गाँव के सरपंच रह चुके हैं और सुखबीर बादल के काफ़ी करीबी बताए जा रहे हैं, इस गैंगरेप में ये दो लोग शामिल हैं। लड़की का पीड़ित परिवार इस कदर खौफजदा है कि लड़की व उसके पारिवारिक मेंबर दिन रात छिपते छुपाते दिन काट रहे हैं। रेप की पीड़िता ने बताया कि ये मामला 27 जुलाई का है, जब वो अपने गांव जाने के लिए टेम्पो का इंतज़ार कर रही थी। ये पुलिस मुलाजम तूफान सिंह व उसके तीन साथियों ने उसको गांव छोड़ने के बहाने कार में बिठाकर अपनी कोठी में ले गए, जहाँ उन्होंने उसको नशीला पदार्थ पिलाया व धमका कर बार बार रेप किया, लेकिन लड़की ने डर के मारे अपने घर में किसी को कुछ नहीं बताया। जब दोबारा वो लड़की को फोन पर धमकाने लगे तो लड़की सहम जाती थी और इनकी दबंगई तो देखिए कि दोबारा ये घर आकर उसे धमकाने लगे। किसी तरह उसने लड़की ने अपना दरवाजा बंद करके अपनी जान बचाई। लड़की की माँ खेत में काम करने गई हुई थी, जब वो घर आई तो उसने अपनी माँ को पूरी बात बताई। लड़की की माँ ने पुलिस के आगे इस बात को लेकर काफ़ी दुहाई की, लेकिन कहीं भी उनकी सुनवाई नहीं हुई। फिर वो DGP पंजाब चंडीगढ़ से जाकर मिले। उन्होंने आश्वासन दिया कि हम जल्द ही कार्रवाई करेंगे, लेकिन अकाली दल के सरपंच के रसूख व पुलिस के मुलाजिम की तरफदारी करते हुए पुलिस ने बीते रोज़ 30 नवंबर को 4 लोगों पर मामला दर्ज किया है, जिसमें 3 लड़कों ने रेप किया है और उसके अकाली दल के पूर्व सरपंच और उसके पिता व दबाव बनाने के चलते उन पर मामला दर्ज किया गया है। पीड़िता व उसकी मां ने बताया कि ये लोग बहुत खतरनाक गुंडे हैं, ये नशा भी करते हैं और इनके पास अवैध हथियार भी हैं, जो हमें जान से मारने की धमकियां भी देते हैं और लड़की को ज़बरदस्ती उठा कर ले जाने की बात भी कहते थे। लड़की व उसकी मां ने सरकार से इंसाफ की गुहार लगाई है और कहा है कि इन पर सख्त से सख्त कार्रवाई करने की मांग की जाए। अब आपको दिखाते हैं कि ये पुलिस मुलाजिम किस तरह दबंग साबित हो रहा है। आप देख सकते हैं कि ये उसके मोबाइल नंबर है, जिसमें एक सरकारी नंबर है और दूसरा प्राइवेट नंबर। उसने अपना स्टेटस व्हाट्सएप पर जो लगाया है वो आप खुद ही पढ़ लें। सीधे कम रास नहीं आऊं दे, पूठे पंगिया नाल वहा पावना लोकी, सात जन्म जीना दे वादे करके, आपा इको जन्म चाहे गहा पावना बरार तूफान। इस स्टेटस से साफ पता चलता है कि ये पुलिस मुलाजिम नहीं, एक दबंग पुलिस वाला गुंडा है। ब्यूरो रिपोर्ट, WNN न्यूज। साढ़े नाल 27 जुलाई नू रेप होया है, उस तो बाद मेरे घरे गए है, मैं धमकान डराण, मतलब मेरे नाल गलत करन। मैं पर अपने घर अंदर दरवाजा लगा लिया सी। ए हरमंदर सिंह सबका सरपंच दा मुंडा, गुरसेवक सिंह ते शिंदरपाल, ए तीनों सी। सानू लगता जिवें एक कीता कराया सारा, मैम प्रकाश कौर शेव बटालियर होमगार्ड दी कंपनी कमांडर है, उनके नाल साडी लग बज, इन्हां नाल कोई नहीं, वह इको दफ्तर काम करते ने दोनों सदर थाने च, वह तूफान पंजाब पुलिस च काम करते ने उन्होंने नाल, साडे नाल तीनों ने तूफान गुरसेवक शिंदरपाल कंपनी च आ रही सी वापस। ए मैनू कहंदे वी मैं टेंपो दी वेट कर रही सी, मैनू कहंदे तुहानू घरे छड्ड दांगे, ते ਵੀ ਅਕਸਰ ਹੀ ਸਾਡੇ ਪਿੰਡ ਤੋਂ ਆ ਇੱਕ ਦੂਜੇ ਨਾਲ ਸਫ਼ਰ ਕਰ ਲੈਂਦੇ ਨੇ। ਮੈਂ ਕਿਹਾ ਚੱਲ ਸਾਬਕਾ ਸਰਪੰਚ ਦੇ ਐਡ ਦੇ ਤਾਂ ਮੈਂ ਭਰੋਸਾ ਕਰਕੇ ਬੈਠ ਗਈ ਸੀ ਇਹਨਾਂ ਨਾਲ ਵੀ ਸਾਡੇ ਸਫ਼ਰ ਕਰ ਲੈਂਦੇ ਨੇ ਅਕਸਰ ਹੀ ਇੱਕ ਦੂਜੇ ਨਾਲ, ਤੇ ਇਹਨਾਂ ਨੇ ਮੇਰੇ ਵਿਸ਼ਵਾਸ ਕੀਤਾ, ਮੈਂ ਉਹਨਾਂ ਤੇ ਇਹਨਾਂ ਨੇ ਗਲਤ ਫਾਇਦਾ ਉਠਾਇਆ ਹੁੰਦਾ, ਤੇ ਮੈਨੂੰ ਕਿਸੇ ਹੋਰ ਜਗ੍ਹਾ ਤੇ ਲੈ ਗਏ ਸੀ ਮੇਰੇ ਘਰ ਛੱਡਣ ਦੇ ਬਜਾਏ। ਮੈਨੂੰ ਰਾਸਤੇ ਚ ਕੋਲਡ ਡਰਿੰਕ ਪਿਆ ਤਾ, ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ ਜਦੋਂ ਇਹਨਾਂ ਨੇ ਬਾਰੋ ਵਾਰੀ ਮੇਰੇ ਨਾਲ ਬਲਾਤਕਾਰ ਕੀਤਾ। ਇਹ ਅਕਾਲੀ ਦਲ ਇਹ ਬਹੁਤ ਬਲੈਕ ਵੀ ਕਰਦੇ ਨੇ, ਇਹਨਾਂ ਕੋਲ ਅਸਲੇ ਵੀ ਨੇ, ਬਹੁਤ ਧਮਕਾਉਂਦੇ ਡਰਾਉਂਦੇ ਸੀ, ਤੇ ਨਸ਼ਾ ਵੀ ਕਰਦੇ ਨੇ। ਕੰਪਨੀ ਧਾਗਾ ਮਿਲ 'ਚ ਕੰਮ ਕਰਦੇ ਸੀ, ਅਸੀਂ 6 ਸਿਸਟਰ ਆ, ਸਾਡੇ ਬ੍ਰਦਰ ਹੈ ਨਹੀਂ, ਸਾਡੇ ਸਿਰ 'ਤੇ ਸਾਰਾ ਕੁਝ, ਪਾਪਾ ਦੇ ਦੇਹਾਂਤ ਹੋਇਆ ਤੇ 2 ਸਾਲ ਪਹਿਲਾਂ, ਇਸ ਕਰਕੇ ਮੈਂ ਉੱਥੇ ਕੰਮ ਕਰਦੀ ਸੀ, ਉੱਥੋਂ ਮੈਂ ਆਪਣਾ ਸਮਾਨ ਵਾਪਸ, ਸਮਾਨ ਲੈਣ ਵਾਪਸ ਗਈ ਸੀ ਜਦੋਂ ਮੈਂ ਅਟਕ ਆਈ ਸੀ।
ਸਾਡੀ ਇਹਨਾਂ ਨਾਲ ਤਾਂ ਨਹੀਂ, ਸਾਡੀ ਮੈਡਮ ਪ੍ਰਕਾਸ਼ ਕੌਰ ਨਾਲ ਬਹੁਤ ਜ਼ਿਆਦਾ ਲੱਗ ਬੱਜ। ਮੈਂ ਮੰਮੀ ਨੂੰ ਧਮਕੀਆਂ ਵੀ ਦਿੰਦੀ ਹੈ, ਤੇਰੀ ਕੁੜੀਆਂ ਨੂੰ ਚੁਕਵਾ ਦਾਂਗੀ, ਉਹਨਾਂ ਨੂੰ ਲੈ ਕਰਵਾਵਾਂਗੀ, ਮਰਵਾ ਦਾਂਗੀ ਤੁਹਾਨੂੰ। ਸ਼ਾਇਦ ਹੋ ਸਕਦਾ ਉਹਦਾ ਹੱਥ ਹੋਵੇ ਵਿੱਚ। ਮੈਡਮ ਪ੍ਰਕਾਸ਼ ਕੌਰ ਨਾਲ ਸਾਡੀ ਜ਼ਮੀਨ ਦਾ ਰੌਲਾ ਬਹੁਤ ਦੇਰ ਤੋਂ ਚੱਲਦਾ ਆ ਰਿਹਾ, ਜਿਹਦੇ ਕਰਕੇ ਉਹ ਕਹਿੰਦੀ ਸੀ ਵੀ ਮੇਰੇ ਤੇ ਝੂਠ ਵੀ ਦਰਖਾਸਤਾਂ ਨਾ ਦੇ, ਨਹੀਂ ਤਾਂ ਮੈਂ ਤੇਰੀ ਕੁੜੀਆਂ ਨੂੰ ਚੁਕਵਾ ਦਾਂਗੀ, ਮੰਮੀ ਨੂੰ ਐਂ ਕਹਿੰਦੀ ਹੁੰਦੀ ਸੀ। ਚਾਹੁੰਦੇ ਵੀ ਇਹਨਾਂ ਚਾਰਾਂ ਤੇ ਕੋਈ ਨਾ ਕੋਈ ਕਾਰਵਾਈ ਕਾਨੂੰਨ ਦੀ ਜ਼ਰੂਰ ਹੋਵੇ, ਜੇ ਆਜ਼ਾਦ ਨਾ ਘੁੰਮਣ ਸਾਡੇ ਅੱਖਾਂ ਦੇ ਸਾਹਮਣੇ। ਇਹਨਾਂ ਨੇ ਸਾਡੇ ਨਾਲ ਬਹੁਤ ਗਲਤ ਕੀਤਾ ਸਰ, ਤੰਗ ਤਾਂ ਤਿੰਨੋਂ ਹੀ ਕਰ ਰਹੇ ਸੀ ਇੱਕ ਦੂਜੇ ਦੇ ਕਹਿਣ ਤੇ, ਵੀ ਆਪ ਦੇ ਦੋਸਤਾਂ ਨੂੰ ਬੁਲਾਇਆ ਹੋਣਾ, ਮੈਡਮ ਦੇ ਕਹਿਣ ਤੇ ਇਹਨੇ ਸਾਰਾ ਕੰਮ ਕੀਤਾ। ਤਾਏ ਚਾਚੇ ਨੇ ਮੁੰਡੇ ਨੇ ਆਪਸ ਵਿੱਚ, ਹਾਂਜੀ ਇੱਕ ਦੂਜੇ ਨੂੰ ਜਾਣਦੇ ਨੇ। ਉਹ ਸਾਡੇ ਘਰੇ ਵੀ ਉਹ ਆਪਦੇ ਪੁੱਤਰ ਨੂੰ ਦਲਾਸਾ ਦੇ ਰਿਹਾ ਸੀ ਤੇ ਸਾਡੇ ਘਰੇ ਰਿਸ਼ਵਤ ਲੈ ਕੇ ਆਇਆ ਸੀ 15 ਲੱਖ, ਕਹਿੰਦੇ ਕਰਵਾ ਦਾਂਗੇ ਹੁਣ ਦੁਬਾਰਾ ਵੀ ਰੇਪ, ਜੇ ਤੁਸੀਂ ਨਾ ਕੀਤੀ ਤਾਂ ਕੋਈ ਕਾ ਵੀ ਫੈਸਲਾ ਨਾ ਕੀਤਾ ਤਾਂ ਧਮਕਾਉਂਦੇ ਡਰਾਉਂਦੇ ਸੀ, ਸਾਡੇ ਘਰੇ ਆਏ ਸੀ, ਕਿਸੇ ਹੋਰ ਜਗ੍ਹਾ ਤੇ ਲੈ ਗਏ ਸੀ। ਇਹਨਾਂ ਨੇ ਆਪਣਾ ਘਰ ਕਿਰਾਏ ਤੇ ਲਿਆ ਸੀ ਕਮਰਾ ਕਿਸੇ ਦਾ, ਪਰ ਪਤਾ ਨੀ ਮੈਨੂੰ ਵੀ ਥੋੜਾ ਥੋੜਾ ਯਾਦ ਸੀਗਾ। ਤਿੰਨ ਸੀ, ਗੁਰਸੇਵਕ ਸਿੰਘ, ਸ਼ਿੰਦਰਪਾਲ ਔਰ ਤੂਫਾਨ, ਜੋ ਪੰਜਾਬ ਪੁਲਿਸ ਚ ਕੰਮ ਕਰਦਾ, ਬਾਕੀ ਗੈਂਗ ਨੇ ਦੋਨੋਂ। ਵਾਕਿਆ ਮੈਨੂੰ ਦੱਸਣ ਨਹੀਂ ਦਿੰਦੇ ਸੀ ਕੁੜੀ ਨੂੰ, ਵੀ ਤੂੰ ਕੁੜੀ ਨੂੰ ਦੱਸੇਂਦੀ, ਆਪਦੀ ਮਾਂ ਨੂੰ ਦੱਸੇਂਦੀ, ਅਸੀਂ ਗੋਲੀਆਂ ਨਾਲ ਮਾਰ ਦੇਵਾਂਗੇ ਤੈਨੂੰ, ਉਹ ਕਰਨ ਦੇ ਨਾ, 2-3 ਮਹੀਨੇ ਵੀ ਰੇਪ ਕਰ ਤੇ ਨਾ ਨਹੀਂ ਦੱਸਿਆ। ਮੁੜ ਇਹਨੂੰ ਆਉਂਦੇ ਫੋਨ ਕਰਦੇ ਸੀ, ਇੱਥੇ ਆ ਇੱਥੇ ਆ, ਇਹ ਕੁੜੀ ਆਉਂਦੀ ਨਹੀਂ ਸੀ, ਵੀ ਮਗਰ 20-25 ਕੁ ਬੰਦੇ ਬੋਲਦੇ ਸੀ। ਇਹਨੇ ਕੁੜੀ ਨੇ ਇਹ ਬੋਲਿਆ ਵੀ ਮੈਂ ਨਹੀਂ ਆ ਸਕਦੀ, ਮੈਂ ਆਪਦੀ ਮਾਂ ਨੂੰ ਦੱਸੂਗੀ, ਤੇ ਇਹਨੇ ਅੱਗੂ ਗਾਲੀ ਕੱਢੀਆਂ, ਵੀ ਉਹ ਗੰਦੇ ਪਿੱਲੇ ਲਫ਼ਸ ਬੋਲਦੇ ਸੀ, ਇਹਨੇ ਵੀ ਅੱਗੂ ਗਾਲਾਂ ਕੱਢੀਆਂ। ਉਹਨੇ ਆਖਿਆ ਤੇਰੀ ਮਾਂ ਦੇ ਕੋਲੋਂ ਹੁਣ ਅਸੀਂ ਚੱਕ ਕੇ ਲੈ ਆਵਾਂਗੇ। ਉਹ ਘਰ ਆ ਗਏ, ਮੈਂ ਖੇਤ ਗਈ ਹੋਈ ਸੀ, ਇਹਨੇ ਮੁੜ ਅੱਗੂ ਕੁੰਡਾ ਲਾ ਲਿਆ ਸੀ। ਹਾਂ ਮੁੜ ਕੁੜੀ ਮੈਨੂੰ ਦੱਸਿਆ ਤੇ ਮੈਂ ਮੁੜ ਫੋਨ ਕੀਤਾ ਤੇ ਮੈਨੂੰ ਆਂਦੇ ਬੁੱਢੀਏ ਤੂੰ ਇਹ ਗੱਲ ਕਿਉਂ ਕਰਦੀ ਪਈ, ਅਸੀਂ ਅਖਤੇ ਦੂਜੇ ਤੈਨੂੰ ਅਸੀਂ ਮਾਰ ਦੇਵਾਂਗੇ, ਉਹ ਕਰ ਦੇਵਾਂਗੇ। ਮੈਂ ਆਖਿਆ ਅਸੀਂ ਚੌਕੀ ਬੈਠੇ ਹਾਂ। ਮੈਂ ਕੋਈ ਗੱਲ ਨਹੀਂ, ਚੌਕੀ ਬੈਠੇ ਨੇ ਤਾਂ ਮੇਰੀ ਵੀ ਕੋਈ ਰੱਬ ਸੁਣੀ ਦਾ ਹੈ, ਇਹ ਨਾ ਪਹਿਲਾਂ 20-25 ਬੰਦਿਆਂ ਦੇ ਬਾਹਰ ਖਿਲਾਫ ਮੇਰੇ ਦਰਖਾਸਤਾਂ ਲਾਈਆਂ, ਬੜਾ ਕੁਛ ਇਹਨਾਂ ਕੀਤਾ। 3-4 ਮਹੀਨੇ ਹੋ ਗਏ ਨੇ ਸਦ ਕੇਸ ਲੱਗੇ ਨੂੰ, ਇਹ ਰੇਪ ਇੱਥੋਂ ਹੋਇਆ ਅੱਡੇ ਤੋਂ ਲੱਥੀ ਏ, ਤੇ ਇਹਨਾਂ ਬਿਠਾਇਆ ਹੈ, ਸਾਂਝਾ ਰਾਹ ਲੱਗਦਾ ਸੀ ਤੇ ਇਹਨਾਂ ਬਿਠਾ ਤੇ ਦੁਫਾਨ ਦੀ ਕੋਠੀ ਕਮਰੇ ਲਿਆ ਹੋਇਆ ਸੀ ਇੱਥੇ ਲਾਧੂ ਕਮੰਡੀ, ਉੱਥੇ ਲੈ ਗਏ ਸੀ। ਇਹ ਕੁੜੀ ਨੂੰ ਨਹੀਂ ਪਤਾ ਸੀ, ਉਹਦਾ ਤੇ ਇਹਨਾਂ ਦੱਸਣ ਨਾ ਦਿੱਤਾ, ਤੇ ਦੂਜੀ ਵਾਰ ਕਰਨ ਲੱਗੀ ਹਿੱਲਾ ਤੇ ਇਹ ਬਸ ਮੇਰੀ ਕੁੜੀ ਘਰੇ ਦੱਸ ਦਿੱਤਾ। ਜੇ ਮੇਰੀ ਕੁੜੀ ਨਾ ਦੱਸਦੀ ਤੇ ਚੱਕ ਤੇ ਪਤਾ ਨੀ ਰੰਜ ਵਿੱਚ ਕਿੱਥੇ ਲੈ ਜਾਣਾ। ਇਹ ਇੱਕ ਦੁਫਾਨ ਪੰਜਾਬ ਪੁਲਿਸ ਚ ਲੱਗਾ ਵਾ, ਦੂਜਾ ਜਿਹੜਾ ਸੇਵਕ ਸਿੰਘ ਹੈ ਉਹ ਹੈਗਾ ਵੀ ਗੁੰਡਾਗਰਦੀ ਦਾ ਕੰਮ ਕਰਦਾ ਹੈ, ਤੇ ਜਿਹੜਾ ਦੂਜਾ ਇੰਦਰਪਾਲ ਹੈ ਉਹ ਵੀ ਨਸ਼ੇ ਨੁਸ਼ੇ ਖਾਂਦਾ ਤੇ ਉਹ ਵੀ ਗੁੰਡਾਗਰਦੀ ਦਾ ਕਰਦਾ ਹੈ ਕੰਮ। ਤੇ ਇਹਨਾਂ ਕੀ ਕਿਹਾ ਹੈ ਵੀ ਦੂਜਾ, ਮੈਂ ਤਾਂ ਭੁੱਲ ਹੀ ਗਈ, ਇਹਨਾਂ ਇਹ ਆਖਿਆ ਵੀ ਅਸੀਂ ਬੁੱਢੀਏ ਤੂੰ ਕੇਸ ਚੱਕੇ ਦੀ ਤਾਂ ਅਸੀਂ ਤਾਂ ਤੈਨੂੰ ਮਾਰ ਦਿਆਂਗੇ। ਮੈਂ ਆਖਿਆ ਕੋਈ ਗੱਲ ਨੀ, ਆਖਿਰ ਤੇਰੀ ਮਾਂ ਦੇ ਕੋਲੇ ਚੱਕ ਲਿਆ ਤੇ ਮੈਂ ਕੋਈ ਗੱਲ ਨੀ ਮਾਰ ਦਿਓ, ਮਰਨਾ ਤਾਂ ਇਹ ਹੀ ਇੱਕ ਦਿਨ। ਇਹਨਾਂ ਮੁੜੇ ਹਥਿਆਰ ਸੱਟਦੇ ਫਿਰਦੇ ਸਾਡੇ ਪਿੰਡ ਵਿੱਚ ਸਾਰੇ ਪਾਸੇ, ਸਾਬਕਾ ਸਰਪੰਚ ਹਰਿਮੰਦਰ ਸਾਹਿਬ ਹੈਗਾ ਹੈ। ਇਹਨੇ ਕੁੜੀ ਨੇ ਇਹ ਆਖਿਆ ਵੀ ਮੈਨੂੰ ਇਹ ਨੀ ਦੱਸਣ ਦਿੰਦੇ ਤੇ ਮੈਂ ਦੱਸਣੀ ਆ ਹਰਿਮੰਦਰ ਸਾਹਿਬ ਤੇ ਉਹਦੇ ਪਾਪੇ ਜੀ ਨੂੰ ਦੱਸਣੀ ਆ, ਆਂਦੇ ਉਹ ਤਾਂ ਸਾਨੂੰ ਤਾਂ ਉਹਨੇ ਕੁਛ ਨੀ ਕਹਿਣਾ ਤੇ ਤੈਨੂੰ ਗੋਲੀਆਂ ਨਾਲ ਮਾਰ ਦੇਣਗੇ। ਇਹਨਾਂ ਇਹ ਧਮਕਾ ਹੀ ਰੱਖਿਆ ਸਾਨੂੰ 2-3 ਮਹੀਨੇ ਜੀ। ਅਸੀਂ ਭੱਜ ਭੱਜ ਤੇ ਬਹੁਤ ਕੁਝ ਕੀਤਾ, ਬਹੁਤ ਭਜਾਇਆ ਸਾਨੂੰ ਪੁਲਿਸ ਨੇ ਵੀ ਸਾਦਾ ਵੀ ਸਾਨੂੰ ਤਸਵੀਰੇ ਆਇਆ ਵੀ ਮਾਮਲਾ ਦਰਜ ਹੈ, ਕਿਉਂ ਬੰਦਿਆਂ ਦਾ ਨਾਂ ਲਿਆ ਨੇ। ਅਣਛਪਾਤੀ ਕੁੜੀ ਕਿਹੜੀ ਜਨਾਨੀ ਅਸੀਂ ਰੱਖੀ ਸੀ ਉਹ ਕੱਢ ਦਿੱਤੀ ਨੇ, ਪਤਾ ਨੀ ਕੀ ਪਤਾ, ਫਲਕੇ ਅਸੀਂ ਉਹ ਕਾਪੀ ਲਈ ਤੇ ਪਤਾ ਲੱਗੇ ਦਾ ਕਿਉਂ ਦੀ ਕਾਰਵਾਈ ਕਰਵਾਉਣਾ ਚਾਹੁੰਦੇ। ਇੱਕ ਲੜਕੀ ਦੇ ਬਿਆਨ ਤੇ ਨਾ ਮੁਕੱਦਮਾ ਦਰਜ ਹੋਇਆ, 165 ਨੰਬਰ ਮੁਕੱਦਮਾ ਹੈ ਥਾਣੇ ਸਦਰ ਫਾਜ਼ਿਲਕਾ 376 ਡੀ ਵਗੈਰਾ ਦਾ, ਉਹਦੇ ਵਿੱਚ 4 ਬੰਦਿਆਂ ਦੇ ਖਿਲਾਫ਼ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ 2 ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ, ਦੋਵਾਂ ਦੀ ਗ੍ਰਿਫਤਾਰੀ ਬਾਕੀ ਹੈ ਜਿਨ੍ਹਾਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਿਆ। ਲੜਕੀ ਨੇ ਕਿਹਾ ਵੀ ਮੇਰੇ ਨਾਲ ਰੇਪ ਕੀਤਾ ਇਹਨਾਂ ਨੂੰ, ਇਹ ਤਿੰਨਾਂ ਨੇ ਬੰਦਿਆਂ ਨੇ ਰੇਪ ਕੀਤਾ, ਬਾਕੀ ਇੱਕ ਨੇ ਧਮਕੀਆਂ ਦਿੱਤੀਆਂ, ਉਹਨਾਂ ਦੀ ਮਦਦ ਕੀਤੀ ਹੈ। ਇੱਕ ਤਾਂ ਹੈਗੀ ਹੈ ਸਰਪੰਚ, ਸਾਬਕਾ ਸਰਪੰਚ ਹੈਗਾ, ਇੱਕ ਹੈਗਾ ਦੂਜੇ ਦੇ, ਇੱਕ ਮੁੰਡਾ ਹੋਰ ਹੈਗਾ, ਦੋਵਾਂ ਦੀ ਗ੍ਰਿਫਤਾਰੀ ਹੋਈ। ਆਹ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਹੀ ਸੀਗਾ, ਤੂਫਾਨ ਸਿੰਘ ਨਾਂ ਉਹਦਾ, ਤੂਫਾਨ ਸਿੰਘ। ਆਹ ਤਫਤੀਸ਼ ਵੀ ਕਰ ਰਹੇ ਹਾਂ।